ਕਈ ਵਾਰੀ ਤਾਂ 1 ਮਹੀਨੇ ਦਿਨ ਕਹਿੰਦੇ 30 50 ਸ਼ੋ 1 ਮਹੀਨੇ ਦੇ ਦਿਨ ਰਾਤ, ਜਿਵੇਂ ਦਿਨ ਦਾ ਵਿਆਹ ਫਿਰ ਰਾਤ ਦਾ ਫੰਕਸ਼ਨ, ਰਾਤ ਦਾ ਵਿਆਹ, ਇਹ ਗੱਲਾਂ ਸਟਾਰਟਿੰਗ ਦੀਆਂ। ਉਦੋਂ ਪੈਸੇ ਵੀ ਹਿਸਾਬ ਕਿਤੇ ਲੈਂਦੇ ਹੁੰਦੇ, 3-4 ਲੱਖ ਰੁਪਏ ਲੈਂਦੇ ਹੁੰਦੇ ਸੀ। ਰੱਬ ਨੇ ਦਿੱਤੀਆਂ ਗਾਜਰਾਂ ਵਿੱਚੇ ਰੰਬਾ ਰੱਖ। ਮੇਰੇ ਕੋਲ ਅੱਜ ਵੀ ਮੈਨੂੰ ਪਤਾ ਨਹੀਂ ਹੁੰਦਾ, ਮੈਂ ਖਾਲਸਾ ਜੀ ਨੂੰ ਪੁੱਛਦਾ ਵੀਰੇ ਪੈਸੇ ਕਿੰਨੇ ਆ, ਕੀ ਲੈਣਾ, ਕੁਝ ਵੀ ਮੈਂ ਲੈਣਾ, ਮੈਂ ਕੱਪੜੇ ਲੈਣੇ ਆ, ਮੈਂ ਕੁਝ ਆਪਦੇ ਫੋਨ ਦਾ, ਮੈਨੂੰ ਕੁਝ ਵੀ ਨਹੀਂ ਪਤਾ। ਖਾਲਸੇ ਨੂੰ ਪੁੱਛਦਾ ਵੀਰੇ ਕੀ ਕਰ ਸਕਦੇ ਆ ਕਿਵੇਂ ਨਹੀਂ। ਹੁਣ ਵੀ ਮੈਂ ਸੇਵਾ ਵਾਲਾ ਵੀ ਖਾਲਸੇ ਨੂੰ ਆ ਪੈਸੇ ਕਹਿੰਦਾ ਬਥੇਰੇ ਆ ਚੱਕ ਦੇ। ਮੈਂ ਹੁੰਦਲ ਸਾਹਿਬ ਕਹਿੰਦੇ ਮਾਇਆ ਦੇ ਖਜ਼ਾਨੇ ਭਰਪੂਰ ਆ। ਬਸ ਠੀਕ ਆ, ਮੈਂ ਆਪਦੇ ਲੋਕਾਂ ਨੇ ਬਣਾਇਆ ਵੀਰੇ, ਆਪਦੇ ਲੋਕਾਂ ਨਾਲ ਖੜਨਾ। ਇੱਕ ਦਿਨ ਆਏ ਇੱਕ ਦਿਨ ਜਾਣਾ ਇਸ ਧਰਤੀ ਤੋਂ। ਸਾਡੇ ਦਾਦੇ ਬਾਬਿਆਂ ਤੋਂ ਰੀਤ ਚੱਲਦੀ ਆ ਸ਼ੁਰੂ ਤੋਂ ਹੀ, ਆਹ ਚੀਜ਼ ਆ। ਆਪਦੇ ਲੋਕਾਂ ਦੀ ਹੈਲਪ ਕਰਾਂਗੇ, ਦੁਆਵਾਂ ਅਸੀਸਾਂ ਇੰਨਾ ਨਹੀਂ ਅੱਗੇ ਸਾਡੀ ਟੇਕ ਕੇਅਰ ਕਰਨੀ, ਆ ਚੀਜ਼ਾਂ ਨੇ ਸਾਨੂੰ ਪਿਆਰ